بسم الله الرحمن الرحيم اللهم قل لوليك الكاتب الحسن صلواتك عليه وعلى آبائه في هذه الساعة وفي كل ساعة وليا وحافظا وقائدا وناصرا ودليلا وعينا مل کے اپنے اپنے مرحومی کی بخشش کے واسطے حوالے بلند سر اعوذ باللہ من الشیطان الرجیم بسم اللہ الرحمن الرحیم ما شاء اللہ لا حول ولا قوۃ الا باللہ العلی العظیم الحمد للہ الذی نور قلوبنا ولایۃ الحمد للہ الذی نور قلوبنا مغموم دل معلوم دل مہر
تجارہ طہارت نجاسات امامت ولایت نبوت کے متعلق اگر کوئی سوال پیش کرے سی تو اس کے جواب سارے مذہب کے علماء یا قرآن پیش کرے سن یا معصومین کے فرمان اپنے بچوں والا بات رکھے. ایک مومن بیمار ہے, دعا منگو بیمار کربلا دا صدقہ خدا بندے آلن انہاں نوں صحت تے کلی عطا. جڑے مومن مومنات بیمار ہیں خدا بندے آلن انہاں نوں صحت تے عاجل عطا. ثم لتسألن تہاڈے تے سوال ہو سی پوچھے یا ماہ زین اس دن یار اس دن تم تھوڑے تو پوچھا بھی سی یا ماہ زین اس دن ان نائن نیمت کے متعلق روزے ماشر تھوڑے کو نیمت کے متعلق سوال مختلف مذاہب کے لوگ علماء نے اپنی اپنی ذہن کے مطابق تفسیریں لکھی اپنی اپنی رائے دیتی ہے. کسی آخیا جی ٹھنڈا پانی نعمت کتنے آخیا پانی نعمت کہہ رہا کہ نہیں سائی سایہ دار درخت نعمت. اگر دے بیدار ہو سی تو میری گلا نہیں ہر مطلب عالم نے اپنی اپنی رائے تفسیریں لکھی. کوئی آتا ہے ٹھنڈے پانی کے متعلق سوال ہو سی, کوئی آتا ہے سایہ دار درخت دے تے متعلق سوال ہو سی. میاں کو پوچھیے جنہوں نے گھر قرآن لکھا ہے قرآن پوچھا گیا میرے چھویں امام کو روزے ماشرے کے متعلق سوال ہو سی, کئی آدھے سائے دار درخت تلے سوال ہو سی, وہ متعلق سوال ہو سی. تسا فرماؤ وہ کیڑی نعمت نعمت جنہ کے متعلق سوال ہو سی. سرکار فرمے نے بھی نہ لوگوں کو ہی انہوں سنیا کر نہیں یار بڑی بڑی مہربانی انہوں تو سیاتا نہیں یہ تو ہی انہوں سنیا لینا آپ یہ گلا نہ کریں قرآن دے نیڑے نہیں گئے. پنجا منٹ سپارہ پڑھنا سوکھا ہے قرآن سمجھنا اوکھا ہے. نیکی کرو تو جتنا نہیں شان توحید کو بھائی اللہ فرمائیں نیکی کرو جتنا نہیں ورنہ تھوڑی نیکی لائے. سرکار فرمائیں نے یہ توحید نو سنیان لینا بس یہ گلا نہ کرے. میں ایک گل پڑھے لکھے بیٹھے ہو بھائی علماء دوست تاکہ گھر لوگ بیٹھے ہو مومن بیٹھے ہو ایک گل پانی نعمت بھی ہے تے زحمت بھی ہے. میں ذرا گل سمجھا کے کرے نا تاکہ ہر بندے دے دینے کی بات آ بڑی مہربانی. نعمت جی میں بھائی گرمی کا جب موسم ہوے تبتے تو باہر ہوئے میں پی دینا گلاب ہے اصل پیاس لگی ہوئی ٹھنڈا پانی پیو یہ میں پانی پیو ایسے تو میں دعا دے سن اللہ تعالیٰ بہت دے کہ ٹھنڈا پانی پیو آیا نہیں اس موسم میں بھی کوئی بڑا والا پانی پی سکتا بولو یار یعنی کسی وقت پانی نہ مان کسی وقت سایہ دار رکھ کسی وقت آرام مان گرمی خوب آتا جمع ہوئے سائے دار درخت
ਦੁਆ ਜੇ ਸੀ ਮੇਰੇ ਅੱਲਾਹ ਕੋ ਸਲਾਮਤ ਕਰ ਦਿਆ ਨਾ ਲਗਵਾਏ ਠੱਟੀ ਛਾ ਨਾ ਸੀ ਕੋਈ ਇਸ ਮੌਸਮ ਵਿੱਚ ਕੋਈ ਬਾਸੀ ਖਾਇਦਾਰ ਦਰਖਤ ਕਿਹੜੀ ਸ਼ਦੀ ਧੁੰਦ ਸਰਦੀ ਸ਼ਿਦਤੀ ਬਰਫਬਾਰੀ ਇਹ ਗੱਲ ਹੈ ਨਾ ਸਾਈ ਬਈ ਅੱਲਾਹ ਫਰਮਾਉਂਦੇ ਤੁਹਾਡੇ ਕੋਲੋਂ ਪੁੱਛਿਆ ਵੇ ਸੀ ਉਸ ਦੇ ਨੇਮਤਾਂ ਦੇ ਮੁਤੱਲਕ ਉਹ ਕਿਹੜੀਆਂ ਨੇਮਤਾਂ ਜਿਹੜੀਆਂ ਕਿਸੇ ਵਕਤ ਜ਼ਾਮਤ ਨਹੀਂ ਬਣੀਆਂ ਬੜੀ ਮਿਹਰਬਾਨੀ ਤੁਹਾਡਾ ਦੇਰ ਬਣ ਗਿਆ ਨਾ ਤੁਹਾਡੇ ਬੱਚਿਆਂ ਦੀ ਆਜ਼ਾਦੀ ਗਏ ਉਹਨਾਂ ਨੇਮਤਾਂ ਦੇ ਮੁਤੱਲਕ ਛੇਵੇਂ ਇਮਾਮ ਤੋਂ ਪੁੱਛਿਆ ਗਿਆ ਹੈ ਸਾਈ ਇਹ ਲੋਕ ਜਾਣੇ ਠੰਡਾ ਪਾਣੀ ਨੇਮਾ ਤੇ ਸਾਇਆ ਦਾ ਦਰਖਤ ਨੇਮਾ ਤੁਸਾਂ ਫਰਮਾਓ ਉਹ ਕਿਹੜੀਆਂ ਨੇਮਤਾਂ ਜਿਨ੍ਹਾਂ ਦੇ ਮੁਤੱਲਕ ਰੋਜ਼ੇ ਮਾਛਰ ਸਾਡੇ ਤੇ ਸਵਾਲ ਹੋ ਸੀ ਮੇਰਾ ਛੇਵਾਂ ਇਮਾਮ ਆਪਣੇ ਜ਼ਮਾਨੇ ਦਾ ਹਾਈ ਮਾਲਿਕਾ ਜੋ ਕਿ ਮਾਇਨਾ ਰੋਦੀਆਂ ਗੱਲ ਸਮਝਦੇ ਪਏ ਅਬਦੁਲ
ਹਫਾਰੀ ਦੁਨੀਆ ਦੇ ਦਿਰਮ ਦਿਨਾਰ ਦੀਆਂ ਥੈਲੀਆਂ ਪੇਸ਼ ਕੀਤੀਆਂ ਅਲੀ ਤੋਂ ਹਟਵਾਂ ਨੇ ਦਿਰਮ ਦਿਨਾਰ ਦੀਆਂ ਥਾਲੀਆਂ ਨੂੰ ਲੱਤ ਮਾਰ ਕੇ ਪਿਆਦਾ ਹੈ ਅਲੀ ਹੱਕ ਦੇ ਨਾਲ ਹੈ ਹੱਕ ਅਲੀ ਸਾਰੇ ਸਾਹਮੀਆਂ ਖਾਧੀਆਂ ਮੀਸਾਂ ਬੜੀ ਤਾਰੀਫ ਕੀਤੀ
ਸਰਕਾਰ ਫਰਮਾਉਂਦੇ ਨੇ ਵੀ ਸਮ ਇਸੇ ਦਰਖਤ ਨੂੰ ਪੈਦਾ ਹੁੰਦਾ। ਗੱਲ ਨਹੀਂ ਸਮਝਣੀ, ਇਸੇ ਦਰਖਤ ਨੂੰ ਪਹਿਚਾਣ। ਇੱਕ ਵਕਤ ਸੀ ਇਬਨ ਜ਼ਿਆਦ ਨੇ ਮਜਬੂਰ ਕਰੇ ਸੀ ਅਲੀ ਦੀ ਮੁਹੱਬਤ ਛੋੜ ਦੇ, ਮੈਨੂੰ ਬਾਕੇ ਤੂੰ ਮੇਰਾ ਇਤਮਾਦ ਨਾ ਸਾਹਬੀ। ਉਹ ਦਿਨ ਬਾਤਿਲ ਦੀ ਦਾਵਤ ਦੇ ਸੀ, ਤੂੰ ਹੱਕ ਤੇ ਕਾਇਮ ਰਹਾ ਸੀ। ਮਾਰਾ ਜੁਰਮ ਪਰ ਮੈਨੇ ਤੂੰ ਮੇਰੀ ਇਸ ਪਾਕ ਜ਼ਬਾਨ ਨਾਲ ਫਜ਼ਾਇਲ ਬਿਆਨ ਕਰੇ ਸੀ। ਮਾਰਾ ਤੁਹਾਡੇ ਫਜ਼ਾਇਲ ਬਿਆਨ ਕਰਨ ਨਾਲ ਕਿਆ ਹੋ ਗਈ? ਸਰਕਾਰ ਫਰਮਾਉਂਦੇ ਨੇ ਕਿਸੇ ਦਰਖਤ ਤੇ ਸੂਲੀ ਤੇ ਚੜ੍ਹਾ ਕੇ ਤੇਰੀ ਜ਼ਬਾਨ ਕੱਟੀ ਮੈਂ ਸੀ। ਮਾਰਾ ਜ਼ਬਾਨ ਕੱਟੀ ਮਰਨ ਦੇ ਬਾਅਦ ਫਿਰ ਕਿਆ ਹੋ ਸੀ? ਅੱਜ ਕਿਆ ਮਿਲ ਸੀ? ਮੇਰੇ ਆਕਾ ਮੁਸਕਰਾ ਕੇ ਫਰਮਾਉਂਦੇ ਨੇ ਹੁਣ ਬੈਠਾ ਹੈ ਬਹੇ ਤੇ ਮੇਰੇ ਨਾਲ ਕਿੰਨੇ ਬਾਤ। ਬੜੀ ਮਿਹਰਬਾਨੀ ਸਾਈਂ, ਬੜੀ ਮਿਹਰਬਾਨੀ। ਅੱਲਾ ਤੁਹਾਡੇ ਬੱਚਿਆਂ ਦੀ ਹਜ਼ਾਰੀ ਕਰੇ। ਇਹ ਵੀ ਸਮਾਂ ਦਾ ਮੇਰੇ ਆਕਾ ਦੀ ਚੰਦ ਦਿਨਾਂ ਦੇ ਬਾਅਦ ਸ਼ਹਾਦਤ ਹੋ ਗਈ। ਮੌਲਾ ਦੇ ਸਾਹਿਬ ਤੋਂ ਅਸਾਂ ਮਾਲੂਮ ਰਹੇ ਉਸੇ ਇੱਕ ਦਿਨ ਇਬਨ ਜ਼ਿਆਦ ਮੈਨੂੰ ਦਰਬਾਰ ਵਿੱਚ ਬੁਲਾਇਆ ਹੈ। ਬੁਲਾ ਕੇ ਕਹੇ ਤੂੰ ਵੀ ਅਲੀ ਦਾ ਸਹਾਬੀ ਤੇ ਅਲੀ ਦੀ ਮੁਹੱਬਤ ਛੋੜ ਦੇ। ਅਲਾ ਇਹ ਨਹੀਂ ਹੋ ਸਕਦਾ। ਅਰੇ ਇਮਾਮ ਦੀ ਕੋਈ ਖਬਰ ਝੂਠੀ ਸੁਣਾ, ਇਸਮਾ ਤਮਾਰਾ ਦਾ ਬਕਵਾਸ ਬੰਦ ਕਰ। ਤੂੰ ਝੂਠਾ, ਤੇਰਾ ਪਿਓ ਝੂਠਾ, ਮੈਂ ਸੱਚਾ, ਮੇਰਾ ਇਮਾਮ ਸੱਚਾ। ਜਿਹੜੇ ਗੱਲ ਸੁਣੀਏ ਨਾ, ਸਾਹਬਾਂ ਦੇ ਹੱਥ ਤੇ ਪੇਟ ਕੱਟ ਗਏ, ਆਪਣੇ ਲੋਕਾਂ ਨੂੰ ਆਉਂਦਾ ਕਈ ਦਿਨ ਬਾਅਦ ਦੇ ਹੱਥ ਤੇ ਪੇਟ ਕੱਟ ਦਿਓ। ਜਿਹੜੇ ਜਲਾਦ ਆਏ ਨਾ ਤੇ ਜਲਾਦ ਆਦੇ ਕਿਸਮ ਹੋਣੀ ਵਕਤ ਤੇ ਫਿਰ ਵੱਲ ਆਦਾ ਮਰ ਸਕਦਾ। ਬੋਲੋ ਯਾਰ, ਜਾਂ ਥੱਕੇ ਬੈਠੇ ਹੋ ਜਾਂ ਨਹੀਂ ਵੀ ਬੇਸਾ ਜਾ ਸਕਦਾ, ਕੱਟ ਸਕਦਾ, ਆਪਣੇ ਅਕੀਦੇ ਤੋਂ ਹਟ ਨਹੀਂ ਸਕਦਾ। ਹੱਥ ਪੇਟ ਕੱਟੇ ਗਏ, ਗੁਰੂ ਆ ਰਹੇ, ਵੇਖ ਰਹੇ, ਬੋਲੇ ਤੋਂ ਜਿਸ ਨੇ ਦਿਆ ਦੀ ਮੁਹਾਲਫਤ ਕੀਤੀ ਹੈ ਉਹਦੇ ਹੱਥ ਪੇਟ ਕੱਟੇ ਗਏ, ਹੱਥ ਪੇਟ ਕੱਟੀ ਗਏ। ਸਾਹਬੀ ਅਲੀ ਹਾਂ ਪਰੇਸ਼ਾਨ ਨਹੀਂ ਹੋਇਆ, ਘਬਰਾਇਆ ਨਹੀਂ, ਇਹ ਲੋਕਾਂ ਦਾ ਹਜੂ ਪਤਾ ਕੀ ਆਏ, ਪਤਾ ਕੀ ਆਏ, ਹਜੂ ਉਹਨੇ ਮੁਹਾਤੀ ਹੋ ਕੇ ਆਦਾ ਆਦਾ ਆਓ ਪਰ ਉਹਦੇ ਫਜ਼ਾਇਲ ਸੁਣਾਵਾ ਜੋ ਅਮੀਰ ਉਲ ਮੋਮਿਨੀਨ ਹੈ। ਲੋਕੋ ਮੇਰੀ ਥੋੜੀ ਜ਼ਿੰਦਗੀ ਬਾਕੀ ਹੈ,
میں میرے مولا علی نے دسیا تیری زبان سونی تے چڑھا کے کرتی رہی سی آج ثابت پیا کرے نا تمہارا پیا دسے نا میرے آقا دا فرمان سچا ہے اللہ اکبر شروع دعا کرتا ہی ہر بندے دا ہاتھ کھڑے دور دور تائیں آئے بیٹھے ہو اللہ تیری حیاتی کرے انہاں لوکاں دی زندگی ہوے علی امام کنجے جویں ہونا چاہیے سلوات پڑھو بابا بڑی مہربانی بڑی اللہ بڑے بچے کی حیاتی کرے حسین کی مارفت راضی ہوئے آخ
ਨੇ ਰੱਖੀ ਬੰਦ ਕਰ ਸਮਝਣਾ ਆਪਣੇ ਆਂਦੇ ਸਾਲ 1600 ਤਾਂ ਇਹ ਗੱਲ ਨਾ ਸੀ ਅੱਖੀ ਬੰਦ ਕਰ ਉਸ ਅੱਖੀ ਬੰਦ ਕੀਤੀ ਪਰ ਮੈਨੇ ਰੱਖੀ ਖੋਲ ਅੱਖੀ ਖੋਲੀਆਂ ਕੇ ਲਿਖੇ ਮਾਲਾ ਨਾ ਉਹ ਆਬਾਦੀ ਹੈ ਹੁਣ ਸਮਝਿਆ ਤੁਸੀਂ ਨਾ ਉਹ ਸ਼ਹਿਰ ਹੈ ਨਾ ਉਹ ਆਬੋ ਹਵਾ ਹੈ ਨਾ ਉਹ ਮਖਲੂਕ ਹੈ ਇਹ ਤਾਂ ਕੋਈ ਨਵਾਂ ਸ਼ਹਿਰ ਲਵੇ ਪਿਆ ਹੈ ਮੇਰੇ ਆਕਾ ਫਰਮਾਏ ਨੇ ਇਸ ਸ਼ਹਿਰ ਦਾ ਨਾਮ ਹੈ ਜਾਲ ਬੱਕਾ ਯਾ ਜਾ ਪਲਸ ਦੂਜੂ ਇੱਕ ਨਾਂ ਹੈ ਅੱਜ ਕੱਲ੍ਹ ਇਮਾਮ ਜ਼ਮਾਨਾ ਦੇ ਕੰਟਰੋਲ ਵਿੱਚ ਬੜੀ ਮਿਹਰਬਾਨੀ ਮੇਰੇ ਅਕਾਲੀ ਵਾਲੀ ਫਰਮਾਉਂਦੇ ਨੇ ਇਹ ਸਾਰਾ ਸ਼ਹਿਰ ਹੀ ਮੇਰੇ ਦੁਸ਼ਮਣਾਂ ਦਾ ਸਾਰਾ ਸ਼ਹਿਰ ਮੇਰੇ ਦੁਸ਼ਮਣਾਂ ਦਾ ਇੱਕੋ ਘਰ ਹੈ ਮੇਰੇ ਮੁਹਿੱਬਾਂ ਦਾ ਸਾਰਾ ਸ਼ਹਿਰ ਮੇਰੇ ਦੁਸ਼ਮਣਾਂ ਦਾ ਹੈ ਤੇ ਇੱਕੋ ਘਰ ਮੇਰੇ ਮੁਹਿੱਬਾਂ ਦਾ ਹੈ ਨਿੱਠਾ ਨੇ ਸੁਣ ਕੇ ਮੰਨੀ ਲੱਗੀ ਭਾਈ ਤੁਹਾਡੀ ਆਪਣੀ ਮਰਜ਼ੀ ਸਮਝਣਾ ਤੁਸੀਂ ਪੜ੍ਹਨਾ ਮੈਂ ਨਿੱਠਾ ਨੇ ਸੁਣ ਕੇ ਇਸੇ ਘਰ ਦਾ ਸਰਬਰਾ ਸ਼ਹਿਰ ਦੇ ਚੌਕੇ ਗੋਸ਼ਤ ਬੈਠਾ ਵਿਖੇਦਾ ਹੈ ਦੋ ਦਿਨ ਲੈ ਲੈ ਤੇ ਉਸ ਆਦਮੀ ਮੋਮਿਨ ਵਾਕ ਮੈਨੂੰ ਹੈ ਗੋਸ਼ਤ ਦੇ ਉਹ ਤੇਰੇ ਕੋਲ ਪੁੱਛੇ ਕਿੱਥੋਂ ਆਇਆ ਹੈ ਤੂੰ ਦੱਸੇ ਸੈਂ ਉਹ ਆਪਸੀ ਮੇਰੇ ਮੁਲਕ ਦੇ ਦਿਰਮ ਨਹੀਂ ਨਾਲ ਹੋਰ ਵੀ ਕੋਈ ਹੈ ਹੀ ਨਾਲ ਹੋਰ ਵੀ ਕੋਈ ਹੋਈ ਫਰਮਾਉਂਦੇ ਮੇਰਾ ਨਾ ਦੱਸੇ ਕਿਉਂ ਨਿੱਠਾ ਨੇ ਸੁਣ ਕੇ ਮੰਨੀ ਬੰਦੇ ਪੁੱਛੀ ਨਾ ਨਾਲ ਹੋਰ ਆਉਣਾ ਹੀ ਆਖੇ ਇੱਕ ਮਹਿਮਾਨ ਹਰ ਬੰਦਾ ਮੁੰਤਜ਼ਰ ਬੈਠਾ ਸਰਕਾਰ ਫਰਮਾਉਂਦੇ ਮੈਂ ਇੱਥੇ ਖੜਾ ਬੰਦ ਟੁਰਦਾ ਟੁਰਦਾ ਸ਼ਹਿਰ ਦੇ ਚੌਕਾ ਚਾੜਿਆ ਹੈ ਕਸਾਈ ਨੂੰ ਸਲਾਮ ਦਿੱਤਾ ਕਸਾਈ ਸਲਾਮ ਦਾ ਜਵਾਬ ਦਿੱਤਾ ਹੈ ਸਹੀ ਇਹ ਦੋ ਦਿਰਮ ਲੈ ਲਏ ਤੇ ਮੈਨੂੰ ਗੋਸ਼ਤ ਦੇ ਦਿਰਮ ਵਰਨਾ ਦਿੱਤੇ ਸਾਦਾ ਯਾਰ ਮੇਰੇ ਮੁਲਕ ਦੇ ਨਹੀਂ ਨਾ ਮੇਰੇ ਬਾਦਸ਼ਾਹ ਦੀ ਮੋਹ ਹੈ ਕਿੱਥੋਂ ਆਇਆ ਮਦੀਨੇ ਚ ਖੌਰ ਨਾ ਵੇਖਿਆ ਤਾਂ ਮਦੀਨੇ ਚੋਂ ਹਾਂ ਮਦੀਨੇ ਚੋਂ ਅੱਛਾ ਇਹ ਦੱਸਾ ਅਲੀ ਮੌਲਾ ਜਾਣਦਾ ਹੈ ਉਹ ਤਾਂ ਮੇਰਾ ਇਮਾਮ ਹੈ ਜਿਹੜੇ ਆਖਿਆ ਸੀ ਨਾ ਉਹ ਮੇਰਾ ਇਮਾਮ ਹੈ ਕਸਾਈ ਤੋਂ ਗੋਸ਼ਤ ਵਾਲਾ ਫੱਟਾ ਛੁੱਟ ਗਿਆ ਹੈ ਹਾਂ ਨਾ ਲਾ ਕਿਹਾ ਦਾ ਮੇਰਾ ਕਈ ਮੌਲਾ ਤੇਰਾ ਕਿਹੜਾ ਸ਼ੁਕਰ ਹੈ ਅਲੀ ਮੌਲਾ ਦੀ ਮੁਦਿਆਰਤ ਵਾਸਤੇ ਸਿੱਖਦਾ ਉਸ ਅਲੀ ਮੌਲਾ ਦੀ ਦਿਆਰਤ ਨਸੀਬ ਨਹੀਂ ਹੋਈ ਅਲੀ ਦੇ ਮੁਹਿਬ ਦੀ ਦਿਆਰਤ ਨਸੀਬ ਹੋ ਤੁਹਾਡੀ ਬੜੀ ਮਿਹਰਬਾਨੀ ਮੈਂ ਰਾਜ਼ੀ ਹਾਂ ਅੱਲਾਹ ਅਕਬਰ ਆਹ ਆਜ ਖਾਣਾ ਮੇਰੇ ਇਕੱਠੇ ਖਾ ਤੈਨੂੰ ਅਲੀ ਦਰਸ਼ੀ ਆ ਦੱਸੇ ਨਾ ਖਾਣਾ ਮੇਰੇ ਇਕੱਠੇ ਖਾ ਉਹ ਆਦਮੀ ਆਦਾ ਮੇਰੇ ਨਾਲ ਇੱਕ ਮਹਿਮਾਨ ਨਹੀਂ ਹੈ ਮੇਰੇ ਬਾਣੀ ਦਾ ਮਹਿਮਾ ਬੜਾ ਸਮਝਦਾ ਮੇਰੇ ਨਾਲ ਮਹਿਮਾਨ ਨਹੀਂ ਹੈ ਕਸਾਈ ਆਦਾ ਇਨਕਾਰ ਮੇਰਾ ਘਰ ਵੇਖ ਲੈ ਤੂੰ ਮਹਿਮਾਨ ਨੂੰ ਲਈ ਆਵੇ ਤੇ ਮੈਂ ਘਰ ਖਾਣਾ ਤਿਆਰ ਕਰ ਲੈ ਆਇਆ ਦੇ ਰਿਹਾ ਬੈਠਾ ਪਹਿਲਾਂ ਦੌਰਾ ਕਸਾਈ ਘਰ ਖਾਣਾ ਤਿਆਰ ਕਰਾ ਰਿਹਾ ਦਰਵਾਜ਼ੇ ਤੇ ਦਸਤਕ ਹੋਈ ਬਾਹਰ ਆ ਗਿਆ ਕਾਨ ਜੱਲਾਦ ਜੱਲਾਦ ਕਿਵੇਂ ਆਇਆ ਪਾਤਸ਼ਾਹ ਫੇਰ ਕਿਉਂ ਤੇਰਾ ਸਿਰ ਕਲਮ ਕਰ ਭਾਈ ਕਿਉਂ ਸਿਰ ਕਲਮ ਕਰਨਾ ਹੈ ਜਲਾਦ ਆਦਾ ਸਾਡਾ ਬਾਦਸ਼ਾਹ ਬਿਮਾਰ ਹੈ ਬੜੇ ਬੜੇ ਇਲਾਜ ਕਰਾਏ ਠੀਕ ਨਹੀਂ ਹੋਇਆ ਉਹਨੂੰ ਹਕੀਮਾ ਦੱਸਿਆ ਹੈ ਇਹਨੇ ਘਰ ਸ਼ੀ ਹੈ ਅਲੀ ਦਾ ਖੂਨ ਪੀ ਲਏ ਠੀਕ ਹੋਵੇ ਮੈਂ ਪੜ੍ਹਿਆ ਤੁਸੀਂ ਸੁਣ ਛੋੜਿਆ ਅੱਜ ਕੋਲ ਕੋਈ ਨਵੀਂ ਗੱਲ ਨਹੀਂ ਬੋਲੋ ਸ਼ੀ ਅਲੀ ਦਾ ਖੂਨ ਪੀ ਲੈ ਤੇਰਾ ਸਰ ਕਲਮ ਕਰਨਾ ਖੂਨ ਲੈ ਉਸ ਲਈ ਕਸਾਈ ਆਦਾ ਹੈ ਵੀ ਚੁੱਕ ਕੇ ਤੈਨੂੰ ਭੇਜਿਆ ਬਾਦਸ਼ਾਹ ਹਟਣਾ ਨਹੀਂ ਕੋਈ ਨਹੀਂ ਇਤਨੀ ਮੁੱਲ ਦੇ ਮੈਂ ਮਹਿਮਾਨਾਂ ਨੂੰ ਖਾਣਾ ਤਾਂ ਖਵਾ ਦੇ
ਸੁਣਿਆ। ਅੱਲਾ ਬੜੇ ਵਚਨ ਲਈਆਂ, ਬੜੀ ਮਿਹਰਬਾਨੀ, ਬੜੀ ਜ਼ਿੰਦਗੀ ਹੋਵੇ। ਜਲਾਂ ਦਾ ਇਤਨਾ ਟਾਈਮ ਨਹੀਂ, ਅੱਛੇ ਦਾ ਟਾਈਮ ਨਹੀਂ, ਇਤਨਾ ਤਾਂ ਮੁੱਲ ਦੇ ਮੈਂ ਘਰ ਦਾ ਸਾਲ ਨਹੀਂ। ਜਲਾਲਾ ਦਾ ਇਤਨਾ ਟਾਈਮ ਹੀ ਨਹੀਂ, ਤੇਰੀ ਮਰਜ਼ੀ ਸਮਝਣਾ ਤੈਂ ਇਤਨਾ ਟਾਈਮ ਹੀ ਨਹੀਂ। ਅਦੋਂ ਨਿਕਲੇਗਾ ਸਾਈਂ ਦਾ ਜਵਾਨ ਪੁੱਤਰ, ਪਿਓ ਦੇ ਵੇਖ ਜਾਂਦਾ ਬਾਬਾ ਕੀ ਗੱਲ ਹੈ, ਪਿਓ ਹਾਲਾਤ ਦੱਸੇ ਕਿ ਸਾਈਂ ਦਾ ਜਵਾਨ ਪੁੱਤਰ ਜਲਾ ਤੇਰੇ ਮੁਖਾਤੇ ਹੋ ਕਹਿੰਦੇ ਬੋਲ ਜਲਾ ਤੈਨੂੰ ਇਹ ਸੀ ਅਲੀ ਦੇ ਖੂਨ ਨਾਲ ਖਾਸ ਮੈਂ ਹਾਂ ਜਾਂ ਮੇਰਾ ਪਿਓ। ਮੇਰਾ ਬਾਬਾ ਮੁਹਿੱਬੇ ਅਲੀ ਹੈ, ਉਹਨੇ ਮੈਂ ਮੁਹਿੱਬੇ ਮੇਰਾ ਸਿਰ ਕਲਮ ਕਰ। ਕਸਾਈ ਦਾ ਜਵਾਨ ਪੁੱਤਰ ਕੁਸ ਗਿਆ, ਕਹਿੰਦੀ ਮੁਹੱਬਤ ਹੈ ਅਲੀ ਦੀ ਮੁਹੱਬਤ, ਕਸਾਈ ਦਾ ਜਵਾਨ ਪੁੱਤਰ ਖੂਨ ਨਾ ਲੈ ਗਏ। ਲੇਕਿਨ ਉਸ ਮੋਮੇ ਦਾ ਹੌਸਲਾ ਵੇਖ ਮੈਂ ਮਾਨ ਵੇਚ ਗਿਆ, ਤੁਹਾਡੀ ਜ਼ਿੰਦਗੀ ਹੋਵੇ ਉਹਨੇ ਘਰ ਖਾਣਾ ਤਿਆਰ ਕਰਾ, ਤਿਆਰ ਕਰਾ ਕੇ ਮਹਿਮਾਨਾਂ ਦੇ ਸਾਹਮਣੇ ਰੱਖਿਆ ਸੀ। ਮੇਰੇ ਆਕਾ ਅਲੀ ਬਲੀ ਪੁੱਛਦੇ ਤੇਰੇ ਕਿਤਨੇ ਪੁੱਤਰ ਹੈ, ਜਦੋਂ ਅੱਲਾ ਤੁਹਾਡੇ ਬੱਚਿਆਂ ਦੀ ਹਯਾਤੀ ਕਰੇ ਤੇਰੇ ਕਿਤਨੇ ਪੁੱਤਰ ਹੈ, ਦੋ ਪੁੱਤਰ ਹੈ। ਫਰਮੇ ਨੇ ਅੰਦਰ ਵਾਈ ਕੁਆਂ ਪੁੱਤਰਾਂ ਨੂੰ ਲਾਇਆ ਤੇ ਖਾਣਾ ਮੇਰੇ ਇਕੱਠੇ ਖਾ। ਯਾਰ ਬੜੇ ਸਮਝਦਾਰ ਲੋਕ ਬੈਠੇ, ਅੰਦਰ ਗਿਆ ਅੱਲਾ ਅਕਬਰ, ਹੇ ਪੁੱਤਰ ਨੂੰ ਲਾਇਆ ਕਦੀ ਮਿਲੋ ਵਾਕਿਆ ਤੁਹਾਡੇ ਬੱਚਿਆਂ ਨੂੰ ਯਾਦ ਹੈ। ਸਰਕਾਰ ਫਰਮੇ ਨੇ ਦੁਆ ਪੁੱਤਰ ਇੱਠਾ ਮਤਲਬ ਮਹਿਮਾਨ ਪਰੇਸ਼ਾਨ ਨਾ ਹੋਵੇ, ਆਦਾ ਜੀ ਤੂੰ ਪੁੱਤਰ ਕਿਤੇ ਕੰਮ ਗਿਆ ਸ਼ੁਰੂ ਤੋਂ ਆਖਿਰ ਤਾਈਂ, ਕਿਹੜਾ ਬੰਦਾ ਜਿਹੜਾ ਭੱਟੀ ਦੀ ਬਾਤ ਨੂੰ ਨਾ ਸਮਝੇ ਕਿਤੇ ਕੰਮ ਗਿਆ। ਮੇਰੇ ਆਕਾ ਫਰਮੇ ਨੇ ਜਿਤਨੇ ਤੱਕ ਤੇਰਾ ਦੂਆ ਪੁੱਤਰ ਨਾ ਸੀ ਮੈਂ ਖਾਣਾ ਨਹੀਂ ਖਾਣਾ। ਅੱਲਾ ਆਦਾ ਜੀ ਸੱਚ ਪੁੱਛਦੇ ਹੋ ਨਾ, ਮੇਰਾ ਦੋਵਾਂ ਪੁੱਤਰ ਇਹ ਹੁਣੇ ਹੁਣੇ ਮੁਹੱਬਤ ਅਲੀ ਹੈ ਸ਼ਹੀਦ। ਯਾਰ ਤੁਹਾਡੀ ਬੜੀ ਮਿਹਰਬਾਨੀ, ਅੱਲਾ ਤੁਹਾਡੇ ਬੱਚੇ ਦੀ ਰੱਖੀ, ਉਹਦੀ ਲਾਜ ਕਿੱਥੇ ਸਹਿਨੇ ਦੀ। ਪਰ ਮੈਨੇ ਮਨ ਚਾਹ ਲਿਆ, ਅੰਦਰ ਗਿਆ ਚਾਹ ਲਿਆ ਸਹੀ ਹੈ ਸਾਰੇ ਕਿੱਤਾ ਗਿਆ। ਸਰਕਾਰ ਫਰਮੈਨੇ ਸਾਨੂੰ ਧਰਨ ਨਾਲ ਜੋ ਸਾਨੂੰ ਧਰਨ ਨਾਲ ਜੋੜਾਂ ਦੀ ਦੇਰ ਆਈ, ਅਲੀ ਦੁਆ ਮੰਗੀ ਕਸਾਈ ਦਾ ਪੁੱਤਰ ਉੱਠੀ ਬਾਤ ਯਾਰ ਬੜੇ ਸਮਝੋ, ਪਿਓ ਹੀ ਵਰਤ ਨਾਲ ਦਿੱਤਾ ਹੈ, ਪਿਓ ਦੇ ਵੇਖ ਜਾਂਦਾ ਹੈ ਬਾਬਾ ਹੀ ਵਰਤ ਨਾਲ ਨਾ ਵੇ, ਹੈਰਾਨ ਨਾ ਹੋ ਪਰੇਸ਼ਾਨ ਨਾ ਹੋ, ਜਿਹੜੇ ਅਲੀ ਦੀ ਸਿਆਰਤ ਵਾਸਤੇ ਸਿੱਖਦਾ ਹੈ ਆ ਤੇਰੇ ਕੋਲ ਬੈਠੇ। ਉਸ ਮੋਮੇ ਦੇ ਮੁਖਾਤਿਬ ਹੋ ਕੇ ਫਰਮੈਂਦੇ ਸਾਡਾ ਸ਼ੀਏ ਇੰਨੀ ਹੋਣਾ ਚਾਹੀਦਾ ਜਿਵੇਂ ਇਹ ਔਖਾ ਵਕਤ ਆਵੇ ਬਸ ਕੁਰਬਾਨੀਆਂ ਤੋਂ ਦੜੇ ਨਾ ਕਰ। ਪੁੱਤਰਾ ਦਾ ਬਾਬਾ ਅਲੀ ਦੁਆ ਮੰਗੀ, ਅਲੀ ਦੇ ਦੁਆ ਦੇ ਸਦਕੇ ਅੱਲਾ ਮੈਨੂੰ ਜ਼ਿੰਦਾ ਕੀਤਾ। ਸੁਭਾਨ ਅੱਲਾ, ਦੂਰ ਦੂਰ ਤੱਕ ਬਹੁਤ ਵੱਡਾ ਮਜਮਾ ਹੈ, ਮੈਂ ਨਾ ਚਾਹਿਆ ਹਰ ਬੰਦਾ ਰੋ ਪਿਆ। ਸੁਭਾਨ ਅੱਲਾ, ਅੱਲਾ ਦੀ ਕਸਮ ਹੈ ਦੋ ਚੀਜ਼ਾਂ ਨੇ ਸ਼ਾਮ ਨੂੰ ਫਤਿਹ ਕੀਤਾ ਹੈ। ਬਾਜ਼ਾਰ ਦਾ ਜਨਾਬੇ ਦਾ ਇਹਨਾਂ ਦਾ ਫਤਵਾ ਦਰਬਾਰ ਦਾ ਜਨਾਬੇ ਸਰਕਾਰ ਦਾ ਫਤਵਾ। ਅੱਲਾ ਤੁਹਾਡੇ ਬੱਚਿਆਂ ਦੀ ਹਯਾਤੀ ਕਰੇ, ਮਤਲਬ ਬੜੇ ਤੇ ਰਾਜ਼ੀ ਹੈ। ਮੇਰੇ ਵਾਲੇ ਦੇ ਮੋਹਤਰਮ ਆਲ ਅੱਲਾ ਵਾਕਾ ਮਹੂ ਫਰਮਿੰਦੇ ਹੁੰਦੇ ਹਨ ਕਿ ਸ਼ਾਮ ਦੇ ਬਜ਼ਾਰੇ ਚ ਇਤਨਾ ਦਰਦਨਾਕ ਖੁਦਬਾ, ਵਹਿੰਦੇ ਹੋਏ ਉੱਠਣ ਦੀਆਂ ਘੰਟੀਆਂ ਰੁਕ ਗਈਆਂ, ਦਰਬਾਰ ਸਾਰਾ ਪੱਛਾ ਗਿਆ, ਬਾਜ਼ਾਰ ਸਾਰਾ ਪੱਛਾ ਗਿਆ, ਸ਼ਾਮ ਦੀਆਂ ਦੀਵਾਰਾਂ ਹੱਲਣ ਲੱਗ ਗਈਆਂ,
ਮੇਰੀ ਸਹਿਣ ਅੱਲਾ ਦੀ ਬਾਤ ਦਾ ਨੀਯਤ ਬਿਆਨ ਕੀਤੀ, ਨਾਨੇ ਮੇਰੀ ਸਾਲਤ ਬਿਆਨ ਕੀਤੀ, ਬਾਬੇ ਦੀ ਵਿਲਾਇਤ ਬਿਆਨ ਕਰਕੇ ਮੇਰੀ ਸਹਿਣ ਪਰ ਮੇਰੀ ਸ਼ਾਮ ਲਿਆਓ, ਜਿੱਦਾਂ ਕਲਮਾ ਪੜ੍ਹਦੇ ਹੋ ਮੈਂ ਉਸ ਦੀ ਧੀ ਦੀ ਧੀ ਹਾਂ। ਇਹ ਨੇਰੇ ਤੇ ਜਿਹੜਾ ਸਰ ਸਵਾਰ ਹੈ ਉਸ ਮਦੀਨੇ ਵਾਲੇ ਮੁਹੰਮਦ ਦਾ ਨਵਾਂ ਸਾਹਿਬ ਦਾ ਨਾਮ ਹੁਸੈਨ ਹਲਕ ਜਨਾਬੇ ਲੈਣਾ ਖੁਤਬਾ ਪੜ੍ਹਿਆ ਜਨਾਬੇ ਸੱਜਾ ਜਨਾਬੇ ਕੁਲਸੂਮ ਉਸ ਲਈ ਸ਼ਾਮ ਵਾਲਿਆਂ ਨੂੰ ਪਤਾ ਲੱਗਾ ਹੈ ਵਈ ਅਲੀ ਅੱਲਾ ਲਾਨਤ ਕਰੇ ਸੰਤਾ ਦੇ ਬਾਪੀ ਇਹ ਤਾਂ ਮਦੀਨੇ ਵਾਲੇ ਮੁਹੰਮਦ ਦਾ ਘਰ ਬਰਬਾਦ ਕਰ ਦੇ ਬੈਠ ਕਰ ਤੇ ਬਹਿ ਕੇ ਲੋਕ ਆਖੇ ਨਾ ਯਜ਼ੀਦ ਜ਼ੁਲਮ ਕੀਤਾ ਹੈ। ਦਰਬਾਰ ਦਾ ਜਨਾਬੇ ਸੱਜਾ ਦਾ ਖੁਤਬਾ ਜਿਹੜੇ ਫੁੱਫੀਆਂ ਮਾਵਾਂ ਨਾਲ ਆਇਆ ਨਾ ਤੇ ਦਰਬਾਰ ਸਜੇ ਹੋਇਆ ਹੈ, ਸ਼ਰਾਬਾਂ ਪੀਂਦੇ ਪਏ, ਤਬਲ ਵੱਜਦੇ ਪਏ, ਬਦਮਾਸ਼ ਨੱਚਦੇ ਪਏ, ਦਰਬਾਰੀ ਮੁੱਲਨ ਵਾਦਾ ਹੈ ਜਲਦੀ ਕਰ ਸਾਡੇ ਫਜ਼ਲ ਬਿਆਨ ਕਰ, ਕਿਉਂਕਿ ਉਹ ਦਰ ਖਰੀਦਾ ਫਜ਼ਲ ਬਿਆਨ ਕਰੇ ਦਰਿਆ ਮੇਰੇ ਮਾਂ ਕਾ ਫਰਮਿੰਦੇ ਮੈਂ ਵੀ ਖੁਤਬਾ ਪੜ੍ਹਨਾ ਹੈ। ਜਨਾਬੇ ਸੱਜਾਦ ਨੇ ਖੁਤਬਾ ਪੜ੍ਹਿਆ ਹੈ, ਅੱਲਾ ਦੀ ਵਾਦਾ ਨੀਯਤ ਨਾਨੇ ਦੀ ਰਿਸਾਲਾ ਬਾਬੇ ਅਲੀ ਦੀ ਵਿਲਾਇਤ ਬਿਆਨ ਕਰ ਰਹੇ ਹਨ। ਦਰਬਾਰੀ ਮੁੱਲਨ ਵਾਦਾ ਜਲਦੀ ਕਰ ਬੇਟੇ ਵੀ ਅਜ਼ਾਨ ਦੇ ਲੋਕਾਂ ਦੀ ਤਵੱਜੋ ਇਹਨੂੰ ਹਟ ਵਜੇ ਸੱਜਾ ਤੇ ਖੁਤਬੇ ਦਾ ਅਸਰ ਖਤਮ ਹੋ ਵਜੇ। ਜਿਹੜੇ ਬੰਦੇ ਨਾ ਕਹਿੰਦੇ ਜੀ ਅੱਲਾਹ ਅਕਬਰ ਮਾੜੀ ਵਾਲਿਓ ਮੇਰੇ ਵਾਲਾ ਨੇ ਕਮਰ ਸਿੱਧੀ ਕੀਤੀ ਪਰ ਮੇਰੇ ਜੱਲਾ ਜਲਾਲ ਜਿਹੜੇ ਬੰਦੇ ਨਾ ਕਹਿੰਦੇ ਜੀ ਅਸ਼ਹਾਦ ਅੱਲਾਹ ਇਲਾਹਾ ਇਲੱਲਾ ਮੇਰੇ ਅੱਗਾ ਫਰਮੈਂਦੇ ਮੈਂ ਗਵਾਹੀ ਦੇਣਾ ਤੇਰੀ ਕੋਈ ਸ਼ਰੀਕ ਨਹੀਂ। ਹੁਣ ਪੜ੍ਹਨਾ ਮੈਂ ਸਮਝਾ ਦੇ ਜਿਹੜੇ ਬੰਦੇ ਨਾ ਕਹਿੰਦੇ ਜੀ ਅਸ਼ਹਾਦ ਅੰਨਾ ਮੁਹੰਮਦ ਰਸੂਲੁੱਲਾਹ ਪਰ ਮੇਰੇ ਨੋ ਮੁਹੰਮਦੇ ਉਸ ਵਕਤ ਚੁੱਪ ਮੁਅੱਜ਼ਿਨ ਖਾਮੋਸ਼ ਹੋਇਆ ਹੈ ਮੇਰੇ ਆਕਾ ਫਰਮਾਨੇ ਦਰਬਾਰ ਵਾਲੇ ਆਓ ਅਜ਼ਾਨ ਹੈ ਜਿਸ ਦਾ ਨਾਮ ਸੁਣਿਆ ਲੈ ਨਾ ਉਸੇ ਦੀਆਂ ਨਵਾਸੀਆਂ ਦਰਬਾਰੀਆਂ ਮੂੰਹ ਫੇਰ ਕੇ ਰੋਣਾ ਸ਼ੁਰੂ ਕਰ ਦਿੱਤਾ ਵਾਹਿਰ ਮੁਲਕੀ ਸਫੀ ਵੀ ਬੈਠੇ ਆ ਵਾਹ ਜਲੀ ਅੱਲਾ ਲਾਨਤ ਕਰੇ ਤੋ ਦਾਦਾ ਬਾਬੀ ਇਹ ਤਾਂ ਮਦੀਨੇ ਵਾਲੇ ਮੁਹੰਮਦ ਅਖਰ ਯਜ਼ੀਦ ਦੇ ਕਦਮ ਲੜ ਖੜਾ ਚੁੱਕੇ ਆ ਮੇਰੇ ਡਾਡਾ ਕਾਜਿਬ ਅਲਾਮਾ ਸੈਯਦ ਮੁਹੰਮਦ ਯਾਰ ਸ਼ਾਹ ਸਾਹਿਬ ਆਹ ਅੱਲਾ ਮਕਾਮ ਨੂੰ ਫਰਮਾਉਂਦੇ ਹੁੰਦੇ ਆ ਕੈਦ ਖਾਨਾ ਉਹ ਦੀ ਤਸਜੀਦ ਦੀ ਛੱਤ ਕੋਈ ਸ਼ਾਮ ਦੀਆਂ ਔਰਤਾਂ ਸ਼ਾਮ ਦੇ ਵੇਲੇ ਸ਼ਾਮ ਦੇ ਟਾਈਮ ਪਤੀਆਂ ਬੁਝਾ ਕੇ ਨਾ ਦੀਵਾਰਾਂ ਨਾਲ ਇੰਜ ਲੱਗ ਕੇ ਪਏ ਮਰਦਾਂ ਨੇ ਨਾ ਪੁੱਛਣਾ ਖਾਣਾ ਤਿਆਰ ਨਹੀਂ ਕੀਤਾ ਕਿਉਂ ਰੋਂਦੀਆਂ ਪਈਆਂ ਆਓ ਤਾਂ ਆਖੇ ਨਾ ਅੱਲਾ ਲਾਨਤ ਕਰਦੇ ਆਪ ਹੀ ਮੁਜਰੇ ਬਣੇ ਹੋ ਯਾਰ ਮੈਂ ਤੇ ਤਵੱਜੋ ਕਰ ਰੋਣ ਦੇ ਦਿੰਦੇ ਆਪ ਹੀ ਮੁਜਰੇ ਬਣੇ ਹੋ ਸਨ ਵੀ ਮੁਜਰੇ ਬਣਾਏ ਨੇ ਵੋ ਬੇਗੈਰ ਤੋਂ ਤੁਸਾਂ ਤਾਂ ਆ ਲਿਆ ਬਾਕੀ ਵੋ ਅੱਲਾ ਲਾਨਤ ਕਰਦੇ ਬਾਕੀ ਨਹੀਂ ਤੋ ਤਾਂ ਅਲੀ ਦੀ ਵੱਡੀ ਧੀ ਆ ਜੋ ਕੁਝ ਮੈਂ ਪੜਿਆ ਆਪਣੇ ਲਫ਼ਜ਼ਾਂ ਦਾ ਜ਼ਿੰਮੇਵਾਰ ਹਾਂ ਮਿੱਟੀ ਦੇ ਬਾਹਰ ਮੇਰੀਆਂ ਸੈਣੀ ਜ਼ਿੰਦਾ ਦੇ ਦਰਵਾਜ਼ੇ ਅੱਜ ਭਾਇਆ ਮੇਰਾ ਚੌਥਾ ਇਮਾਮ ਅੱਲਾਹ ਸਿਪਾਹੀ ਵਾਲਾ ਹੈ ਜਲਦੀ ਕਰ ਜਿਹੜੇ ਰੰਗ ਸਜਾ ਦੇਣਾ ਮੇਰੇ ਦਰਬਾਰ ਵਿੱਚ ਫੁੱਫੀਆਂ ਨੂੰ ਪਤਾ ਹੀ ਨਾ ਲੱਗੇ ਸੱਜਾ ਦਰਬਾਰ ਵਿੱਚ ਆਇਆ ਕੋਈ ਜ਼ਰਾਰ ਬੈਠਾ ਹੈ ਮੇਰੀ ਗਵਾਹੀ ਨਹੀਂ ਪਿਆ ਵੇਖ ਆਇਓ ਤਖ਼ਤ ਉੱਚਾ ਹੈ ਜਿਹੜਾ ਜਿਹਦਾ ਤਖ਼ਤ ਉੱਚਾ ਹੁਣ ਪੜ੍ਹਨਾ ਮੈਂ ਸਮਝਾਉਂਦਾ ਹੈ ਸਿਪਾਹੀ ਵਾਲਾ ਹੈ ਸੱਜਾ ਮੁਲਤਾਨ ਹੈ ਸਜਾ ਵਤਨ ਦੇ ਵੱਲ ਅੱਲਾ ਫਰਮਾਉਂਦੇ ਨੇ ਮੈਂ ਫੁੱਫੀ ਤੋਂ ਪੁੱਛਾਂ ਜ਼ਿੰਦਾ ਨੇ ਚਾਹ ਕਰ ਫੁੱਫੀ ਅੰਮਾ ਯਾਰੀ ਦਾਦਾ ਵਤਨ ਤੇ ਵੱਲ ਮੰਨੋ ਮੇਰੀ ਸਾਇਨ ਫਰਮਾਉਂਦੀ ਹੁਣ ਮੈਂ ਤਰੇ ਸ਼ਰਤਾਂ
سر شہید نہ دے دے لٹ کر بلا دی دے بشیر مہاری دے بشیر کا نام ہے میرے آقا پوچھتے پھپھی بشیر نو کیویں جان دی یا تیرا کوئی پتھر دا دل سر نہیں میرے سائن فرمائے سجدہ جلے شام دے صدر بازار ہی سارا قافلہ آیا یہ مش کی ہاں درگاہ بڑا کرے گا میں ویٹیا دا علی دی تھی کربلا بھیڑا دے رلے گھس گئے لوگ نے یار تہاڈی مہربانی اللہ تھوڑے بچوں کی حیاتی کرے جی میں دیو میں علاقے چ جیل اپنی عمر کون میں پڑھی دے قرآن پڑھنا بار بار قرآن نہیں آتا تو سا لوگ کی ہمت ہے روزانہ روندے روندے پے ہو روندے رانا نے میں وعدہ آتا بھیڑا دے رلے گھس گئی ہوں میں سجاد لٹن والے کوئی ایک شہر شہید بشیر مہاری چھٹ گئی کرے گا پڑی زندگی نسی میں اللہ بچے حیاتی کرنے تیری دعا ہے سوائے کام کے دنیا تو اور کوئی کام کرے ماریا لیا جی جی مدینہ نے جڑے دیو اللہ جی کا سمے ہاتھ جڑے دیو سا وہ نام ہی نہیں گرتا
ਕਰਨੇ ਦੀ ਅਗਲੋ ਕੋਈ ਨਹੀਂ।